हाँ जी वेलकम है थोड़ा जी चैनल हैव ए सेफ जर्नी ते। नाम थोड़ा मुश्किल हैगा पर शुरू च मैं ये तां रखिया सीगा क्योंकि जिदा कि अपना लाइसेंस का सफर भी बड़ा लंबा हैगा, शुरू करन तो बाद कितना टाइम लग जाता है ना, उस सेंस च भी हैव ए सेफ जर्नी लिखता ते बाकी रोड के उपर भी हैव ए सेफ जर्नी, थोड़ा जहा वधिया लगता हैगा कि बंदा आपां जदों किसी नूं ग्रेटिंग करदे आ तां करके नाम रखता सी। चलो ज्यादा बोलने च भी थोड़ा जहा हैगा औखा पर चलो वधिया चली जांदा है तां इहनूं नहीं चेंज करदे, तां मैं ही सोचा पहले चेंज करन दा सोचा सी पर चलो रहण दिंदे क्योंकि आपां जदों सर्च करदे पतेंते भी तां लगभग जिहड़े उहनां नाल रिलेटड सारे आई जांदे, अपना भी आ जांदा है ते अगला क्योंकि जिन्हें पढ़ना है वह चंगी तरह सर्च कर ही लैंदा, जिन्हों ये चंगा लगेगा वह इच्छों पढ़ लूगा या होर किसी जो चंगा लगता वह कर सकता है ना। तो पहली तो गल यही सी, बाकी ये वीडियो लाइसेंस दे उपर किसी चैप्टर बारे नहीं है, थोड़ा जहा मेरे आप कन्फ्यूजन से कुछ या तो कुछ मैं आप दी कोई गल करना चाहता सीगा तो उस बारे है ना। तो ये मैं पहला थोनों थोड़ा जहा दस दिना, ये जिदा लगभग वीडियोज आप पढ़ते 40 चैप्टर के हिसाब न, जिदा यह वैब पतेंते ऐप ये प्ले स्टोर तो नहीं गूगल तो करनी पैंती, फोन च कर लो चाहे लैपटॉप च कर लो है ना। तो ये तो मैं 2 मिनट च नबेड़ देना, जो थ्योरी खोलते हैं जो थ्योरी लिखी हुई है ना तो ये इदा 40 चैप्टर पढ़ते हैं आप, ये 25 के 40 बनाए हुए हैं। तो ये आप थ्योरी भी पढ़ लें नाल क्विज जो ग्रुप वाइज है वह कर लें, वैसे हैगा ये भी 25 चाहिए क्योंकि ये आह पेज हैगा पहले चैप्टर च कि इदा करके वह। तो हूँ मैं जो वीडियो बनना मैं 10 भी देना उन्हें 25 चो कि चैप्टर है, तो दूसरा सिनेली दी पैरी कोलो इदा करके सारे ये 25 चैप्टर ही है, यह सेम ही है सारा सिलेबस, ज्यादा नहीं है ना ही घट है। तो इदा करके आप जी ये लगभग हज इस टाइम वीडियो बनाने तक ये 25 के हिसाब न 19 चैप्टर करते हुए तो 20 शुरू करना है, तो जो 40 के हिसाब न गल करिए आप 29 चैप्टर कर ले हुए हैं क्योंकि आ चैनल संभालना वीडियो कित तक 29 पार्ट 3 लास्ट बिच लिखता हुआ, लास्ट मतलब एक कंप्लीट हो गया है ना। तो जो लभण च दिक्कत आती होगी तो चाहेगा जिदा तुम वीडियो च ही चल जाओ, चाहे तो वीडियो जो शुरू कर लग्या कोई तो बिल्कुल थले जाके मान लो मैं ज्यादा पिछे नहीं जाता 22 मई का तीसरा लास्ट इदा चली चलो, फिर 23 मई का पहला, फिर आ कोई बिच वीडियो होर आ गया है ना जी, फिर 23 मई का दूसरा, फिर कुछ होर वीडियो आ गया, फिर 23 मई का तीसरा, 23 मई का चौथा इदा चले जाऊगा है ना, फिर 24 मई का पहला, 24 मई का दूसरा, फिर बिचा कुछ होर वीडियो आ गए, इदा करके थानू ऑर्डर च मिली जाने है ना। इतों कर लो जो प्ले लिस्ट च जाके न्यू पतेंते वीडियो च फुल प्ले लिस्ट देख सकते हैं, तो उद्दे विच सारी ये भी थोड़ा जहा उपर थले करने वाला वो जिदा मेरा टाइम लगेगा इदा 8 3 8 4 तो ये मैं कर दूंगा। तो दूसरा पुराने वीडियो जिहड़े हैगे आ जिदा इत्थे लिखा ओल्ड 32 तो 40 ये थोड़ी जी सैटिंग करने वाली रहिंदी है, ये ओल्ड वीडियो है क्योंकि गल का मकसद यह है कि क्योंकि पहला मैं एक 3 4 साल पहला रिकॉर्डिंग करती सी ओल्ड वीडियो है ना, ये रिकॉर्डिंग आपन भी इन्नी नॉलेज नहीं सी, चलो हुण भी इन्नी नहीं पर उदों तां जमा नहीं सी इदा रिकॉर्डर कोई लभ्या रिकॉर्ड किया क्वालिटी क्वालिटी घटा के जब भी USB रिकॉर्ड हो जाए क्योंकि कई उस टाइम पढ़ाता सी तां मैं कई कोई स्थल ने दूर है तो वह कहिंदे सी असीं पढ़ना है किदां होगा आ सकते नहीं सी है ना, उदों ऑनलाइन क्लासां दा कोई सिस्टम है नहीं सीगा, तो फिर मैं लग्या भी मैं शायद जो रिकॉर्ड कर देव तो किसी जो दूर बंदा वो कि पढ़ सकता है, तो USB बनाई है ना पूरे दे पूरे थोनू मैं दिखाना उस मैं पतेंते वीडियो नाम का फो मतलब वीडियो नहीं पतेंते भी तक पूरा फोल्डर बना के उस लगभग जो वर्ड हैगे वीडियो हैगे है ना कि डाउनलोड करना इदा करके मैं बनाया हुआ सी। तो वीडियो देखो पहले चैप्टर तो C1 तो लैके C40 तक इदा करते हुए है ना, जब 25 29 चैप्टर मान लो अज किया आप तो चिंतूरी सुग्रेसा सिस्टम जो भी आप पढ़िया पर पुरानी रिकॉर्डिंग है ना, तो यह भी मैं अपलोड करती सी क्योंकि जो थोड़ा जहा फास्ट पढ़ रहे जिन्होंने पढ़ लिया उन्होंने वास्ते भी, तो जेडे इन्हों के वीडियो जो बिना उस तो थंबनेल तो है जिदा करके थले जो होने आ जो वीडियो पुराने हैं ओल्ड है, तो कई बार किसी वीडियो च आवाज अगे पिछे हैगी है पर यह भी वीडियो माड़े नहीं है, बहुत जन ने भी पास किया। तो यह जो मैं वीडियो रिकॉर्डिंग करके है ना USB तैयार करती है मतलब कम से कम 15 GB 14-15 GB से, तो यह 16 GB च सारी रिकॉर्ड हो जाती सी मतलब कॉपी हो जाती थी, तो मैं इदा ही कॉपी करके दे दिंदा सी है ना, इहदी मैं कोई फीस नहीं रखी सी क्योंकि फीस इदा नहीं रखी सी क्योंकि लंबा प्रोसीजर हुंदा है ना, कई बार बंदा शुरू कर लैंदा नहीं पास हुंदा जां सो मुश्किल आ जांदियां,
ਤਾਂ ਮੈਂ ਸੋਚਿਆ ਵੀ ਇਹਦੇ ਆਪਾਂ ਪੈਸੇ ਲੈ ਕੇ ਰੱਖ ਲਈ, ਅਗਲੇ ਦੇ ਕੰਮ ਨਾ ਆਵੇ, ਤਾਂ ਉਹ ਸਹੀ ਨਹੀਂ ਹੈਗਾ। ਤਾਂ ਉਹ ਅੱਜ ਤੱਕ ਵੀ ਫ੍ਰੀ ਹੈ, ਉਦੋਂ ਵੀ ਆਪਾਂ ਜੋ ਪੜ੍ਹਦੇ ਸੀ ਉਹਨਾਂ ਤੋਂ ਵੀ ਜਾਂ ਹੋਰ ਵੀ ਕੋਈ ਲੈ ਜਾਂਦਾ ਸੀ ਤਾਂ ਆਪਾਂ ਉਹਨੂੰ ਕਾਪੀ ਕਰਕੇ ਦੇ ਦਿੰਦਾ ਸੀ। ਪਰ ਮੈਨੂੰ ਪਤਾ ਲੱਗਿਆ ਕਈਆਂ ਨੇ ਇਹ USB ਵੇਚੀ ਹੈ ਨਾ, ਸ਼ਾਇਦ ਕਿਸੇ ਨੂੰ ਪਤਾ ਵੀ ਹੋਊਗਾ, ਕਈਆਂ ਨੇ ਵੇਚਤੀ ਹੈ ਨਾ, ਪਤਾ ਨਹੀਂ ਕਿਹਨੇ ਵੇਚੀ ਹੋਊਗੀ। ਤਾਂ ਸੁਣਨ 'ਚ ਆਇਆ ਜੀ ਕਈਆਂ ਨੇ ਉਹਨੂੰ ਮਤਲਬ ਪੈਸੇ ਕਮਾਏ ਉਹ 'ਚੋਂ, ਚਲੋ ਉਹਨਾਂ ਦੀ ਮਨਸ਼ਾ ਹੋਊਗੀ। ਫਿਰ ਕੀ ਹੋਇਆ ਜੀ, ਇਹ ਯੂਟਿਊਬ ਦੇ ਉੱਪਰ ਵੀ ਮੈਂ ਦੋ ਤਿੰਨ ਚੈਨਲ ਦਾ ਮੈਂ ਦੇਖਿਆ ਜਿਹਨਾਂ ਨੇ ਇਹ ਚੜ੍ਹਾਤੀ, ਮਤਲਬ ਆਪਣੇ ਨਾਮ ਤੋਂ। ਇੱਕ ਨੂੰ ਤਾਂ ਮੈਂ ਮੈਸੇਜ ਕੀਤਾ, ਸ਼ਾਇਦ ਉਹਨੇ ਡਿਲੀਟ ਕੀਤਾ ਜਾਂ ਨਹੀਂ ਕੀਤਾ, ਬਾਕੀ ਇੱਕ ਦੋ ਪਤਾ ਨਹੀਂ ਪਏ ਆ ਜਾਂ ਨਹੀਂ ਪਏ ਆ। ਉਹ 'ਚ ਕੀ ਹੁੰਦਾ, ਕੋਈ ਜਿਹਦਾ ਕੁਐਸਚਨ ਪੁੱਛਦਾ ਫਿਰ ਉਹਨਾਂ ਕੋਲ ਜਵਾਬ ਨਹੀਂ ਹੁੰਦਾ ਹੈ ਨਾ, ਤਾਂ ਜਾਂ ਕੁਛ ਵੀ ਹੋ ਸਕਦਾ। ਤਾਂ ਉਹ ਮੈਨੂੰ ਠੀਕ ਜਿਹਾ ਨਹੀਂ ਲੱਗਿਆ ਵੀ ਬਾਈ ਚਾਂਸ, ਕਿਉਂਕਿ ਜਵਾਬ ਤਾਂ ਮੈਂ ਦੇ ਸਕਦਾ ਹੈ ਨਾ ਆਪਣੇ ਚੈਨਲ ਦੇ, ਤਾਂ ਮੈਂ ਜਵਾਬ ਦੇ ਦਿੰਦਾ, ਤਾਂ ਉਹ ਚੈਨਲ ਹੈ ਜਾਂ ਨਹੀਂ ਹੈ ਮੈਨੂੰ ਨਹੀਂ ਪਤਾ ਹੈ ਨਾ। ਇਹ ਵੀ ਮੈਂ ਲਗਭਗ ਚੜ੍ਹਾਤੇ ਹੋਏ ਆ ਹੈ ਨਾ, ਅਤੇ ਉਸ ਟਾਈਮ ਵੀ ਆਪਣਾ ਕੋਈ ਕੋਸਟ ਨਹੀਂ ਸੀਗੀ, ਹੁਣ ਵੀ ਜਦੋਂ ਆਪਾਂ ਚੈਨਲ ਬਣਾਇਆ ਇਹਦੀ ਵੀ ਕੋਈ ਕੋਸਟ ਨਹੀਂ ਹੈਗੀ ਹੈ। ਪਰ ਮੈਂ ਕਹਿਣਾ ਇਹ ਚਾਹੁੰਦਾ ਸੀਗਾ, ਦੇਖੋ ਹੁਣ ਮੈਂ ਇਸ ਤੱਕ 30 ਚੜ੍ਹਾਤੇ ਹੋਏ ਆ ਨਾ, ਤਾਂ ਇਹ ਵੀ ਮੈਂ ਪੂਰਾ ਚੜ੍ਹਾ ਦੂੰਗਾ, ਪੂਰੇ ਦਾ ਪੂਰਾ ਹੈ ਨਾ। ਪਰ ਮੈਂ ਕਹਿਣਾ ਇਹ ਚਾਹੁੰਦਾ ਸੀ, ਕਿਉਂਕਿ ਮੇਰਾ ਵੀ ਪ੍ਰੋਫੈਸ਼ਨ ਹੈਗਾ ਨਾ, ਮੈਂ ਵੀ ਇੱਥੇ ਡਿਪੈਂਡ ਵੀ ਕਰਦਾ ਹੈਗਾ, ਅਤੇ ਮਿਹਨਤ ਵੀ ਲੱਗਦੀ, ਚਲੋ ਜੋ ਵੀ ਹੈਗਾ। ਤਾਂ ਮੈਂ ਮੇਰੇ ਕਨਫਿਊਜ਼ਨ ਇਹ ਸੀਗਾ ਵੀ ਮੈਂ ਜੇ ਮੰਨ ਲਓ ਕੁਛ ਕਲਾਸਾਂ ਚੜ੍ਹਾ ਕੇ ਹੈ ਨਾ, ਮੰਨ ਲਓ ਆਪਣਾ ਬਾਕੀ ਤੁਸੀਂ ਲਾਈਵ ਕਲਾਸ ਲਾਓ, ਜਾਂ ਮੈਂ ਇਹਨੂੰ ਬਹੁਤ ਤਰੀਕੇ ਆ ਜੀ ਆਪਣਾ ਜੋ ਪੈਸੇ ਕਮਾਉਣ ਦੇ, ਜਿੱਦਾਂ ਸਿੱਧੀ ਗੱਲ ਕਰਾਂ ਤਾਂ, ਕਿਉਂਕਿ ਮੈਂ ਕੁਛ ਚੈਪਟਰ ਚੜ੍ਹਾਤੇ, 15 ਚੜ੍ਹਾਤੇ, 20 ਚੜ੍ਹਾਤੇ, ਜਾਂ 30 ਚੜ੍ਹਾ ਕੇ ਬਾਕੀ ਮੈਂ ਵੀਡੀਓ ਨੂੰ ਪ੍ਰਾਈਵੇਟ ਕਰ ਲਵਾਂ ਹੈ ਨਾ ਕਿਸੇ ਤਰੀਕੇ ਨਾਲ, ਅਤੇ ਉਹ ਮੈਂ ਉਹਨੂੰ ਉਹ ਬਾਕੀ ਮੈਂ ਉਸ ਤਰੀਕੇ ਨਾਲ ਭੇਜ ਸਕਦਾ, ਈਮੇਲ ਦੇ ਥਰੂ ਭੇਜ ਸਕਦਾ ਹੈ ਨਾ, ਵੀ ਤੁਸੀਂ ਇੰਨੇ ਕਰੋ ਤਾਂ ਤੁਹਾਨੂੰ ਬਾਕੀ ਵੀਡੀਓ ਮਿਲ ਜਾਊਗੀ। ਤਾਂ ਉਹ ਮੇਰੇ ਕਨਫਿਊਜ਼ਨ ਹੁੰਦਾ ਵੀ ਸੀ ਕਈ ਵਾਰ, ਜਾਂ ਮੈਨੂੰ ਬਹੁਤ ਜਣੇ ਨੇ ਕਿਹਾ ਵੀ ਤੂੰ ਜੇ ਤੂੰ ਸਾਰਾ ਚੜ੍ਹਾ ਦੂੰਗਾ ਤਾਂ ਤੇਰੇ ਕੋਲ ਪੜ੍ਹਨਾ ਕਿੰਨਾ ਹੈ ਨਾ। ਤਾਂ ਕਈ ਵਾਰ ਬੰਦਾ ਹੁੰਦਾ ਵੀ ਹੈ ਕਿ ਮੇਰਾ ਤਾਂ ਕੰਮ ਮਤਲਬ ਪ੍ਰੋਫੈਸ਼ਨ ਵੀ ਤਾਂ ਹੈਗਾ ਨਾ ਮੇਰਾ, ਅਤੇ ਪਰ ਕੀ ਹੋਇਆ ਕਿ ਜਦੋਂ ਤੱਕ ਮੈਂ ਸੋਚਿਆ ਨਹੀਂ, ਮੈਂ ਕਿਹਾ ਸ਼ੁਰੂ ਕਰਦੇ ਹਾਂ ਬਾਕੀ ਦੇਖੀ ਜਾਊਗੀ ਬਾਅਦ 'ਚੋਂ, ਜਦੋਂ ਮੈਂ ਸ਼ੁਰੂ ਕੀਤਾ ਹੈ ਨਾ, ਸਿੱਧੀ ਜੀ ਗੱਲ, ਬਾਕੀ ਤੁਹਾਨੂੰ ਜਿਹੜਾ ਪੜ੍ਹਦਾ ਪਿਆ ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਵੀ ਇਹ ਮੈਂ ਕਿਸ ਹਿਸਾਬ ਨਾਲ ਗੱਲ ਕਰ ਰਿਹਾ। ਤੇ ਫਿਰ ਹੁਣ ਜਦੋਂ ਕਮੈਂਟ ਆਉਂਦੇ ਆ ਨਾ, ਬੜੇ ਸੋਹਣੇ ਸੋਹਣੇ ਕਮੈਂਟ ਆਉਂਦੇ, ਹੁਣ ਮੈਂ ਕੀ ਦਿਖਾਣੇ ਆ, ਜਾਂ ਵਟਸਐਪ ਤੇ ਵੀ ਮੈਸੇਜ ਆਉਂਦੇ, ਕਈ ਵੋਇਸ ਮੈਸੇਜ ਭੇਜ ਦਿੰਦੇ ਵੀ ਇੰਨੇ ਵਧੀਆ ਹੁੰਦੇ ਹੈ ਨਾ, ਬੰਦਾ ਇਮੋਸ਼ਨਲੀ ਜਿੱਦਾਂ ਦੁਆਵਾਂ ਕੀਤੀਆਂ ਹੁੰਦੀਆਂ ਨਾ ਵੀ ਤੁਸੀਂ ਵਧੀਆ ਕੰਮ ਕਰ ਰਹੇ ਆ ਜਾਂ, ਤੇ ਚਲੋ ਦੁਆਵਾਂ ਤੋਂ ਉੱਪਰ ਕੋਈ ਚੀਜ਼ ਨਹੀਂ ਹੈ, ਪੈਸਾ ਵੀ ਹੈ ਨਹੀਂ ਹੈ ਨਾ। ਤਾਂ ਮੈਨੂੰ ਇੱਦਾਂ ਲੱਗਿਆ ਵੀ ਜੇ ਮੈਂ ਮੰਨ ਲਓ ਤੋਂ ਬੰਦ ਕਰ ਦਿੰਦਾ ਹੈ ਨਾ 30 ਤੋਂ ਬਾਅਦ ਜਾਂ ਕੁਛ ਤੋਂ ਬਾਅਦ ਜਾਂ ਕੁਛ, ਮੈਂ ਕਹਿੰਦਾ ਵੀ ਬਾਕੀ ਮੈਂ ਤੁਹਾਨੂੰ ਤਾਂ ਚੜ੍ਹਾਊਂਗਾ, ਤਾਂ ਫਿਰ ਇੱਕੋ ਗੱਲ ਨਹੀਂ ਰਹਿੰਦੀ ਹੈ ਨਾ, ਚਾਹੇ ਅਗਲੇ ਦੇ ਮਨ 'ਚ ਕੁਛ ਕਿੰਨਾ ਕੁ ਵਧੀਆ ਹੋ ਸਕਦਾ। ਤਾਂ ਮੈਂ ਵੀ ਉਮੀਦ ਕਰਦਾ ਕਿ ਜਿਹੜਾ ਪੜ੍ਹਦਾ ਹੈ ਉਹਨੂੰ ਵਧੀਆ ਤਾਂ ਲੱਗਦਾ ਹੀ ਹੈ ਨਾ, ਦਿਲ ਤੋਂ ਦਵਾਈ ਦਿੰਦਾ, ਉਸ ਤੋਂ ਉੱਪਰ ਕੁਛ ਨਹੀਂ। ਕਿਉਂਕਿ ਕੁਛ ਮੈਸੇਜ ਜਿੱਦਾਂ ਵਟਸਐਪ 'ਤੇ ਆਉਂਦੇ ਆ ਤਾਂ ਮੈਂ ਆਪਣੇ ਘਰ, ਮੈਂ ਇੱਥੇ ਜਿੱਦਾਂ ਫੈਮਿਲੀ ਮੇਰੀ ਹੈਗੀ, ਆਪਣੇ ਭੇਜੇ ਮੈਸੇਜ ਉਹਨਾਂ ਨੂੰ, ਘਰਦਿਆਂ ਨੂੰ ਹੀ, ਹੋਰ ਤਾਂ ਆਪਾਂ ਕਿਹਨੂੰ ਦੱਸਣਾ। ਅਤੇ ਘਰਦਿਆਂ ਨੂੰ ਵੀ ਬਹੁਤ ਵਧੀਆ ਲੱਗਿਆ, ਉਹਨਾਂ ਨੇ ਵੀ ਮੈਨੂੰ ਇਹ ਕਿਹਾ ਵੀ ਪੈਸਿਆਂ ਤੋਂ ਉੱਪਰ ਇਹ ਚੀਜ਼ ਆ ਜਿਹੜੀ ਦੁਆਵਾਂ ਕੋਈ ਕਰਦਾ ਹੈਗਾ, ਇਸ ਤੋਂ ਉੱਪਰ ਕੋਈ ਚੀਜ਼ ਨਹੀਂ। ਤਾਂ ਮੇਰਾ ਮਨ ਨਹੀਂ ਕੀਤਾ ਵੀ ਮੈਂ ਕੁਛ ਵੀ ਇਹਦੇ ਬਾਰੇ ਇੱਦਾਂ ਦੀ ਲਿਮਿਟੇਸ਼ਨ ਲਾਵਾਂ ਕਿ ਤੁਹਾਨੂੰ ਵੀਡੀਓ ਮਿਲਣੇ ਮੁਸ਼ਕਲ ਹੋ ਜਾਣ ਹੈ ਨਾ। ਵਟਸਐਪ ਨੰਬਰ ਮੈਂ ਦਿੱਤਾ ਹੋਇਆ, ਮੈਨੂੰ ਪੁੱਛ ਲੈਂਦੇ ਕਈ ਹੈ ਨਾ, ਕਿਹੜਾ ਆ ਵੀ ਨਹੀਂ, ਮੈਂ ਤਾਂ ਉਹਦਾ ਜਵਾਬ ਜਦੋਂ ਤੱਕ ਪੋਸੀਬਲ ਹੋਊਗਾ ਮੈਂ ਦਿੰਦਾ ਹੈ ਨਾ, ਕੰਮ ਮੈਂ ਵੀ ਕਰਦਾ ਅਤੇ ਕੰਮ ਤੋਂ ਬਾਅਦ ਜਿੰਨਾ ਟਾਈਮ ਮਿਲਦਾ ਤਾਂ ਮੈਂ ਉਹਦਾ ਜਵਾਬ ਜ਼ਰੂਰ ਦਿੰਦਾ। ਤਾਂ ਮੇਰਾ ਕਹਿਣ ਦਾ ਭਾਵ ਇਹ ਸੀਗਾ ਕਿ ਮੈਂ ਹੁਣ ਪੂਰਾ ਚੜ੍ਹਾ ਦੂੰਗਾ ਹੈ ਨਾ, 40 ਤੋਂ 40 ਚੈਪਟਰ ਪੂਰਾ ਇਹਨੂੰ ਸੈੱਟ ਕਰ ਦੂੰਗਾ ਵੀ ਹੈ ਨਾ। ਇਸ ਤੋਂ ਬਾਅਦ ਲਿੰਕ ਵੀ ਦੇ ਦਿੰਦਾ ਹੁੰਦਾ, ਜਿੱਦਾਂ ਹਜ਼ਾਰ ਕੁਛ ਨਵੇਂ ਵੀਡੀਓ ਦੇ ਲਿੰਕ, ਜਿੱਦਾਂ ਵੀਡੀਓ ਖਤਮ ਹੁੰਦਾ ਹੈ ਤਾਂ ਉਹਦੇ ਡਿਸਕ੍ਰਿਪਸ਼ਨ ਵਿੱਚ ਵੀ ਅਗਲੇ ਵੀਡੀਓ ਦਾ ਲਿੰਕ ਹੁੰਦਾ ਹੈ, ਜਾਂ ਵੀਡੀਓ ਦੇ ਐਂਡ ਵਿੱਚ ਵੀ ਅਗਲੇ ਵੀਡੀਓ ਦਾ ਲਿੰਕ ਹੁੰਦਾ ਹੈ। ਥੋੜ੍ਹੀ ਬਹੁਤ ਸੈਟਿੰਗ ਕਰਨ ਵਾਲੀ ਰਹਿੰਦੀ ਹੋਈ ਤਾਂ ਉਹ ਮੈਂ ਕਰ ਦੂੰਗਾ। ਤਾਂ ਮੇਰਾ ਕਹਿਣ ਦਾ ਇਹ ਹੈਗਾ ਕਿ ਇਹ ਤਾਂ ਚਲੋ ਫ੍ਰੀ ਹੈਗਾ ਹੀ ਹੈ ਨਾ, ਪਰ ਜਦੋਂ ਮੇਰੀ ਤੁਹਾਡੇ ਤੋਂ ਰਿਕੁਐਸਟ ਇਹ ਹੈ ਕਿ ਜਦੋਂ ਤੁਸੀਂ ਮੰਨ ਲਓ ਪਾਸ ਕਰ ਲੈਂਦੇ ਹੈ ਨਾ, ਜੇ ਤੁਹਾਡੇ ਇਹ ਕੰਮ ਆਉਂਦਾ, ਤੁਹਾਨੂੰ ਲੱਗਦਾ ਵੀ ਇਹਨੇ ਤੁਹਾਡੀ ਹੈਲਪ ਕੀਤੀ ਹੈ ਵੀਡੀਓਜ਼ ਨਾਲ ਹੈ ਨਾ, ਤੁਸੀਂ ਪਾਸ ਕਰ ਲੈਂਦੇ, ਬਹੁਤ ਖੁਸ਼ੀ ਹੋਊਗੀ ਮੈਨੂੰ, ਤੁਸੀਂ ਦੱਸੋ ਫੋਨ ਕਰਕੇ ਉਸ ਟਾਈਮ, ਤੁਹਾਨੂੰ ਜੋ ਤੁਹਾਡੇ ਦਿਲ 'ਚ ਕਰੇ ਸਪੋਰਟ ਕਰਨ ਵਾਸਤੇ ਤੁਸੀਂ ਮੈਨੂੰ ਫੋਨ ਕਰੋ, ਤੁਸੀਂ ਮੈਨੂੰ ਕੁਛ ਵੀ ਮਤਲਬ ਕਿਸੇ ਤਰੀਕੇ ਨਾਲ ਵੀ ਸਪੋਰਟ ਕਰ ਸਕਦੇ ਹੈ, ਕਿਉਂਕਿ ਮੇਰਾ ਪ੍ਰੋਫੈਸ਼ਨ ਆਪਣੇ ਨੂੰ ਮਤਲਬ ਪੂਰੇ ਦਾ ਪੂਰਾ ਇੱਥੇ ਫ੍ਰੀ ਪਾਤਾ ਹੋਇਆ। ਠੀਕ ਹੈ ਜੀ, ਕਲਾਸ ਲਾਉਣਾ ਚਾਹੁੰਦਾ ਉਹ ਵੀ ਲਾ ਸਕਦਾ, ਉਹ ਵੀ ਚਲੋ ਚੱਲੀ ਜਾਂਦੀ ਹੈ ਜਿੱਦਾਂ ਵੀ ਹੈਗੀ ਥੋੜ੍ਹੀ ਬਹੁਤ, ਅਤੇ ਇੱਦਾਂ ਹੀ ਕਹੂੰਗਾ। ਪਰ ਇਹਦੇ ਨਾਲ ਇੱਕ ਇਹ ਹੈ, ਕਿਉਂਕਿ ਜਦੋਂ ਆਪਾਂ ਸ਼ੁਰੂ ਕਰਦੇ ਹਾਂ ਹਰ ਚੀਜ਼ ਦੀ ਇੱਕ ਯੂਟੀਲਿਟੀ ਜਿਹਨੂੰ ਕਹਿੰਦੇ ਉਪਯੋਗਤਾ, ਉਹ ਸ਼ੁਰੂ 'ਚ ਬਹੁਤ ਜ਼ਿਆਦਾ ਹੁੰਦੀ ਹੈ ਨਾ, ਕਿਉਂਕਿ ਮੈਨੂੰ ਪੜ੍ਹਾਉਂਦੇ ਨੂੰ ਬਹੁਤ ਚਿਰ ਹੋ ਗਿਆ। ਅਤੇ ਸ਼ੁਰੂ 'ਚ ਬੰਦਾ ਹਰ ਕੋਈ ਕਹਿੰਦਾ, ਜਾਂ ਹਰ ਕੋਈ ਵੀ ਚੀਜ਼ ਲਾ ਲਓ, ਮੰਨ ਲਓ ਭੁੱਖੇ ਲੱਗੀ ਹੈ ਤਾਂ ਪਹਿਲੀ ਰੋਟੀ ਦੀ ਸਭ ਤੋਂ ਜ਼ਿਆਦਾ ਉਪਯੋਗਤਾ ਹੁੰਦੀ, ਉਹਦੀ ਬੰਦਾ ਕੋਈ ਵੀ ਕੀਮਤ ਦੇਣ ਨੂੰ ਤਿਆਰ ਹੋ ਜਾਂਦਾ ਜਦੋਂ ਮੰਨ ਲਓ ਭੁੱਖਾ ਹੈ। ਪਹਿਲੀ ਰੋਟੀ ਦੀ ਸਭ ਤੋਂ ਜ਼ਿਆਦਾ ਹੁੰਦੀ ਹੈ, ਫਿਰ ਦੂਸਰੀ ਦੀ ਉਸ ਤੋਂ ਘੱਟ ਜਾਂਦੀ ਹੈ, ਪਰ ਜਦੋਂ ਬੰਦਾ ਰੱਜ ਜਾਂਦਾ ਜਾਂ ਪੂਰਾ ਹੋ ਜਾਂਦਾ ਤਾਂ ਫਿਰ ਉਹਨੂੰ
ਜਦੋਂ ਆਪਾਂ ਲਾਇਸੈਂਸ ਸ਼ੁਰੂ ਕਰਦੇ ਤਾਂ ਬੰਦੇ ਨੂੰ ਲੱਗਦਾ ਵੀ ਮੈਨੂੰ ਲਾਇਸੈਂਸ ਮਿਲ ਜਾਵੇ, ਮੈਂ ਕੀ ਮਤਲਬ ਕੋਈ ਵੀ ਲਿਮਿਟ ਨਹੀਂ ਹੁੰਦੀ ਪੈਸੇ ਦੀ, ਬੰਦਾ ਇੱਦਾਂ ਦੀ ਗੱਲ ਵੀ ਕਰਦਾ ਹੈ ਨਾ, ਕਿਉਂਕਿ ਮੈਂ ਪੜ੍ਹਦਾ ਸ਼ੁਰੂ 'ਚ ਇਹੀ ਗੱਲਾਂ ਹੁੰਦੀਆਂ, ਫਿਰ ਹੌਲੀ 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 ਜਿੱਦਾਂ ਜਿੱਦਾਂ ਆਪਾਂ ਨੂੰ ਕਵਰ ਹੋਈ ਜਾਂਦਾ ਪਿਆ, ਮਿਹਨਤ ਤਾਂ ਹੈ ਹੀ ਹੈ ਪਰ ਇਸ ਚੀਜ਼ ਦੀ ਉਪਯੋਗਤਾ ਘਟਣ ਲੱਗ ਪੈਂਦੀ ਹੈ, ਤਾਂ ਜਦ ਤੱਕ ਐਂਡ ਹੋ ਜਾਂਦਾ ਲਾਇਸੈਂਸ ਮਿਲ ਜਾਂਦਾ, ਜਿੱਦਾਂ ਇਹਦਾ ਟਾਈਮ ਨਿਕਲ ਜਾਂਦਾ ਬੰਦੇ ਨੂੰ, ਉਹ ਜ਼ਰੂਰੀ ਨਹੀਂ ਲੱਗਦਾ, ਇਹ ਨੋਰਮਲ ਕੋਈ ਇੱਕ ਬੰਦੇ 'ਤੇ ਨਹੀਂ, ਹਰ ਬੰਦੇ 'ਤੇ, ਮੈਂ ਵੀ ਉਹਨਾਂ ਵਿੱਚ ਇੰਕਲੂਡ ਹੈਗਾ, ਤਾਂ ਉਹਦੀ ਘਟਦੀ ਤੁਰਦੀ ਜਾਂਦੀ ਹੈ ਨਾ। ਪਰ ਮੈਂ ਚਲੋ ਵੀਡੀਓ ਜਿਹੜੇ ਉਹ ਸੀਗੇ ਜਿਹੜੇ ਕਾਪੀ ਕਰਕੇ ਦੇ ਦਿੰਦਾ ਸੀਗਾ, ਉਹਦੇ ਉਸ ਤੋਂ ਬਾਅਦ ਵੀ ਬਹੁਤ ਜਣੇ ਹੈਗੇ ਜਿਹੜੇ ਪਾਸ ਕਰਨ ਤੋਂ ਬਾਅਦ ਮਿਲਦੇ ਆ, ਸਪੋਰਟ ਵੀ ਕਰਦੇ ਆ, ਹੈ ਨਾ, ਅਤੇ ਵਧੀਆ ਲੱਗਦਾ, ਹੈ ਨਾ। ਤਾਂ ਕਰਕੇ ਮੈਂ ਹੁਣ ਇਹਨੂੰ ਵੀ ਇੱਦਾਂ ਹੀ ਰੱਖੂੰਗਾ, ਉਹ ਵੀ ਫ੍ਰੀ ਸੀਗੀ, ਚਲੋ ਹੁਣ ਇਹਦੀ ਜ਼ਿਆਦਾ ਲੋੜ ਨਹੀਂ ਰਹਿ ਗਈ ਕਿਉਂਕਿ ਆ ਥੋੜ੍ਹੇ ਜਿਹੇ ਵਧੀਆ ਕੁਆਲਿਟੀ 'ਚ ਫੋਟੋਆਂ ਦਾ। ਅੱਛਾ ਇੱਕ ਹੋਰ ਗੱਲ ਕਰਦਾ, ਮੰਨ ਲਓ ਹੁਣ ਇਹ ਵੀਡੀਓ ਹੈ ਨਾ, ਇਹਨੂੰ ਹੋਰ ਵਧੀਆ ਬਣਾਉਣ ਵਾਸਤੇ ਉਸ ਟਾਈਮ ਮੈਂ ਕਿਉਂ ਨਹੀਂ ਯੂਟਿਊਬ 'ਤੇ ਚੜਾਇਆ, ਕਿਉਂਕਿ ਜਿਹੜਾ ਵੈੱਬ ਪਤੈਂਤ ਆ ਇਹਦੇ ਥਰੂ ਆਪਾਂ ਪੜ੍ਹਨਾ ਸੀਗਾ, ਆਪਾਂ ਨੂੰ ਵੀ ਇੰਨੀ ਨੌਲੇਜ ਨਹੀਂ ਕਿਉਂਕਿ ਕਾਪੀਰਾਈਟ ਵਗੈਰਾ ਬੜੀਆਂ ਪ੍ਰੋਬਲਮਾਂ ਹੁੰਦੀਆਂ, ਤਾਂ ਮੈਂ ਇਸ ਕਰਕੇ ਨਹੀਂ ਚੜਾਇਆ, ਮੈਂ ਕਿਹਾ ਬਾਈ ਚਾਂਸ ਅਗਲਾ ਕੋਈ ਕਾਪੀਰਾਈਟ ਵਾਲਾ ਕੇਸ ਕਰ ਦਿੰਦਾ ਜਾਂ ਇੱਦਾਂ ਕੋਈ, ਕਿਉਂਕਿ ਉਸ ਟਾਈਮ ਡਰ ਸੀਗਾ, ਤਾਂ ਇਸ ਕਰਕੇ ਆਪਾਂ USB ਉੱਤੇ ਦੇ ਦੀ ਸੀ। ਅਤੇ ਹੁਣ ਵੀ ਆਪਾਂ ਜਿੱਦਾਂ ਫੋਟੋਆਂ ਯੂਜ਼ ਕਰਦੇ ਇਹਦੇ ਵਿੱਚ, ਉਹ ਵੈਸੇ ਯੂਜ਼ ਨਹੀਂ ਕਰ ਸਕਦੇ, ਤਾਂ ਉਹਨੂੰ ਕਈ ਵਾਰ ਮੈਂ ਹੁਣ ਛੋਟਾ ਸਕਰੀਨ ਕਰਕੇ ਦਿੰਦਾ, ਹੈ ਨਾ, ਜਿੱਦਾਂ ਫੋਟੋ ਆਉਂਦੀ ਪਈ ਹੈ, ਬਾਕੀ ਉਹਨਾਂ ਨੂੰ ਜਿਨ੍ਹਾਂ ਦੇ ਮੈਂ ਫੋਟੋਆਂ ਵਿੱਚੋਂ ਲੱਭੀਆਂ ਹੈਗੀਆਂ, ਤਾਂ ਉਹਨਾਂ ਦਾ ਉਹ ਵੀ ਕੀਤਾ ਹੋਇਆ, ਜਿੱਦਾਂ ਧੰਨਵਾਦ ਕਰਕੇ ਨਾ ਲਿਖਿਆ, ਲਿੰਕ ਵੀ ਦਿੱਤੇ ਹੋਏ, ਤਾਂ ਹਜੇ ਤੱਕ ਤਾਂ ਕੋਈ ਪ੍ਰੋਬਲਮ ਨਹੀਂ ਆਈ, ਜੇ ਪ੍ਰੋਬਲਮ ਆ ਜਾਂਦੀ ਹੈ ਤਾਂ ਇਹਦਾ ਕੋਈ ਵੀ ਪੈਸਾ ਜਿਹੜਾ ਹੈਗਾ ਉਹ ਉਹਨਾਂ ਨੂੰ ਜਾਊਗਾ, ਜੇ ਕੋਈ ਯੂਟਿਊਬ 'ਚੋਂ ਕਮਾਈ ਹੁੰਦੀ ਹੈ। ਤਾਂ ਇਸ ਟਾਈਮ ਤੱਕ ਤੁਸੀਂ ਦੇਖ ਲਓ 612 ਸਬਸਕ੍ਰਾਈਬਰ ਹੈਗੇ ਆ, ਤਾਂ ਕਮ ਸੇ ਕਮ 1000 ਚਾਹੀਦੇ ਆ ਇਹਨੂੰ ਮੋਨੀਟਾਈਜ਼ ਹੋਣ ਵਾਸਤੇ, ਫਿਰ ਇਹ ਤੁਸੀਂ ਆਪ ਸਮਝ ਸਕਦੇ ਹੋ ਕਿ ਇਹ ਚੈਨਲ ਜਿਹੜਾ ਹੈਗਾ ਪੜ੍ਹਾਈ ਵਾਲਾ ਚੈਨਲ ਹੈ, ਜਿਨ੍ਹਾਂ ਨੇ ਪਾਸ ਕਰ ਲਿਆ ਉਹਨਾਂ ਨੇ ਨਹੀਂ ਦੇਖਣਾ, ਮੇਰੇ ਘਰਦਿਆਂ ਨੇ ਵੀ ਨਹੀਂ ਦੇਖਣਾ ਇਹਦਾ, ਕਿਉਂਕਿ ਜਿਨ੍ਹਾਂ ਨੂੰ ਲੋੜ ਨਹੀਂ ਉਹ ਕਿਉਂ ਦੇਖੂਗੇ। ਤਾਂ ਇਹ ਇਹਚੋਂ ਕਮਾਈ ਮੇਰੇ ਹਿਸਾਬ ਨਾਲ ਤਾਂ ਐਡੀ ਵਾਲੀ ਗੱਲ ਨਹੀਂ ਹੋਊਗੀ, ਬਾਕੀ ਅੱਗੇ ਤੋਂ ਅੱਗੇ ਆਪਾਂ ਕਹਿ ਨਹੀਂ ਸਕਦੇ, ਹਜੇ ਤੱਕ ਤਾਂ ਮੋਨੀਟਾਈਜ਼ ਵੀ ਨਹੀਂ ਹੋਇਆ। ਹਾਂ, ਬਾਕੀ ਵਾਚ ਟਾਈਮ ਜਿਹੜਾ ਉਹ ਪੂਰਾ ਹੋ ਗਿਆ ਕਾਫੀ ਚਿਰ ਤੋਂ, ਕਿਉਂਕਿ ਜਿਨ੍ਹਾਂ ਨੇ ਕੀਤਾ ਪੜ੍ਹਦੇ ਵੀ ਹੈਗੇ ਆ, ਕੋਈ ਇਹ ਫੇਕ ਸਬਸਕ੍ਰਾਈਬਰ ਨਹੀਂ ਹੈ, ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕੀਤਾ ਹੋਇਆ। ਅਤੇ ਚਲੋ ਉਮੀਦ ਕਰਦੇ ਹਾਂ ਕਿ ਇਹ ਵੀ ਹੋ ਜੂਗਾ, ਚਲੋ ਕੁਛ ਨਾ ਕੁਛ ਇੱਧਰੋਂ ਆਉਣ ਲੱਗ ਜੂਗਾ, ਅਤੇ ਉਹ ਚਲੋ ਹੁਣ ਬਾਅਦ ਦੀ ਗੱਲ ਹੈਗੀ ਹੈ। ਤਾਂ ਬਸ ਮੈਂ ਇਹੀ ਕਹੂੰਗਾ ਕਿ ਤੁਹਾਨੂੰ ਪੂਰੇ ਦਾ ਪੂਰਾ ਅਵੇਲੇਬਲ ਮੈਂ ਕਰ ਦੂੰਗਾ, ਅਤੇ ਜੋ ਵੀ ਤੁਹਾਨੂੰ ਕਿਤੇ ਦਿੱਕਤ ਹੋਈ ਤੁਸੀਂ ਮੈਸੇਜ ਕਰ ਦਿਓ, ਉਹਦਾ ਜਵਾਬ ਮੈਂ ਜਿੰਨੀ ਛੇਤੀ, ਚਾਹੇ ਯੂਟਿਊਬ 'ਤੇ ਵੀ, ਚਾਹੇ ਵਟਸਐਪ ਨੰਬਰ ਉਹੀ ਹੈ ਮੇਰਾ ਜਿਹੜਾ ਮੈਂ ਦਿੱਤਾ ਹੋਇਆ ਉੱਪਰ ਦੇ, ਅਤੇ ਜਦੋਂ ਤੁਸੀਂ ਪਾਸ ਕਰ ਲਉਂਗੇ ਤਾਂ ਮੈਨੂੰ ਖੁਸ਼ੀ ਹੋਊਗੀ, ਤੁਸੀਂ ਦੱਸੋ ਵੀ ਉਸ ਟਾਈਮ ਤੁਸੀਂ ਜੋ ਮਰਜ਼ੀ ਸਪੋਰਟ ਕਰ ਸਕਦੇ, ਕੋਈ ਓਬਲੀਗੋ ਨਹੀਂ ਗਾ, ਜੇ ਨਹੀਂ ਵੀ ਕਰੋਗੇ ਤਾਂ ਵੀ ਤੁਸੀਂ ਫੋਨ ਕਰਕੇ ਜ਼ਰੂਰ ਦੱਸ ਦਿਓ ਜਾਂ ਮੈਸੇਜ ਕਰ ਦਿਓ, ਵਧੀਆ ਲੱਗੂਗਾ ਮੈਨੂੰ ਵੀ ਕਿ ਮੇਰੀ ਮਿਹਨਤ ਸਫਲ ਹੋਈ ਹੈਗੀ ਹੈ। ਅਤੇ ਬਸ ਇੰਨਾ ਹੀ ਕਹੂੰਗਾ, ਅਤੇ ਉਮੀਦ ਕਰਦਾ ਕਿ ਆਪਣਾ ਜਿਹੜਾ ਸਫ਼ਰ ਇਹ ਬਹੁਤ ਵਧੀਆ ਚੱਲੂਗਾ, ਬੜੇ ਵਧੀਆ ਵਧੀਆ ਕਮੈਂਟ ਆਉਂਦੇ ਹੈਗੇ ਆ, ਕਿਉਂਕਿ ਹਰ ਮੈਂ ਵੀ ਨਹੀਂ ਕਮੈਂਟ ਕਰਨਾ, ਮੈਨੂੰ ਵੀ ਟਾਈਪ ਕਰਨਾ ਬੜਾ ਔਖਾ ਲੱਗਦਾ, ਵੀ ਕਿਸ ਤਰ੍ਹਾਂ ਬੋਲ ਕੇ ਬੰਦਾ ਬਹੁਤ ਕੁਛ ਕਹਿ ਸਕਦਾ ਪਰ ਟਾਈਪ ਕਰਕੇ ਕਈ ਵਾਰ ਨਹੀਂ, ਕਈ ਲਿਖ ਸਕਦੇ ਵਧੀਆ, ਤਾਂ ਕੋਈ ਜ਼ਰੂਰੀ ਨਹੀਂ ਹੈ ਮਤਲਬ ਵੀ ਕਮੈਂਟ ਕਰਨਾ ਹੀ ਕਰਨਾ, ਪਰ ਜਿਹੜੇ ਕਮੈਂਟ ਆਉਂਦੇ ਆ ਬੜੇ ਵਧੀਆ ਆਉਂਦੇ ਆ ਨਾ, ਉਹਦੇ ਨਾਲ ਮਨ ਨੂੰ ਸਕੂਨ ਮਿਲਦਾ ਹੈਗਾ, ਤਾਂ ਕਰਕੇ ਆਪਣਾ ਸਫ਼ਰ ਇੱਦਾਂ ਵਧੀਆ ਚੱਲਦਾ ਰਹੇ ਅਤੇ ਤੁਹਾਨੂੰ ਛੇਤੀ ਤੋਂ ਛੇਤੀ ਲਾਇਸੈਂਸ ਮਿਲੇ। ਅਤੇ ਠੀਕ ਹੈ ਜੀ, ਜ਼ਿਆਦਾ ਤਾਂ ਗੱਲਾਂ ਹੋ ਗਈਆਂ, ਬਾਕੀ ਚਲੋ ਜੀ ਇੱਦਾਂ ਚੱਲਦਾ ਰਹੂਗਾ ਸਿਲਸਿਲਾ। ਓਕੇ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।